काफी सर्च करने तो बाद एक LPG गैस का आइडिया आया दिमाग च। मैं पहली बार अपने मोटरसाइकिल से फिट किया, वो काफी वधिया रिजल्ट निकलिया। ये सेंसर लगे हुए हैं, एक्स्ट्रा गैस नहीं आऊगी, इंजन बंद आ तो गैस बंद आ, कोई खतरे वाली गल नहीं रहेगी। मेरे आईडी नाल कुछ एक दो साल LPG के पंप भी कंपनी खोल दूगी, क्योंकि रिकमेंड करना शुरू कर दिता। जिदा पहला गड्डिया जाती ही, गड्डी चल निकल जाती ही लागू होती है ना, तो पिछों भी स्मैल आई जाती ही, ये भाजी कोई स्मैल नहीं आती। एक बुलेट तो किया मैं 2014 मॉडल बुलेट से, वो मिनीमम एवरेज है कि कोई 40-42 की, ठीक है जी। वो चलाने तो बाद उन्होंने मैं बच गल की, वो कहते 80-85 की एवरेज दे रहा है। तो बहुत लोगों ने मेरे तो LPG किट भी लवाई है, तो खुश है सारे। असी 60 रुपये तेल तो नहीं किया, पर अं 60 रुपये किलो वाली गैस से मोटरसाइकिल चलाता जी। देश विच वध रहे पेट्रोल ते डीजल दे रेटां नूं लैके लगातार ही आम लोगों की जेब काफ़ी ढिली हुंदी हुई नज़र आ रही सी, जिस तों बाद लगातार ही लोगों की नज़र जिहड़ी सीगी पेट्रोल दे रेटां नूं लैके हमेशा ही बनी रहिंदी सीगी, लेकिन उसका हल कोई भी नहीं सी कढ़ रहा। बेशक देश दे प्रधानमंत्री नरेंद्र मोदी वल्लों कुछ समा पहलां क्या जरूर यह गया होवे कि वह गरीब लोगों के नाल ने, गरीब लोगों की आवाज़ चुकन लई तैयार ने। उस समय भी पेट्रोल के रेट काफ़ी घट सके, तो कहा गया वो लक्की प्रधानमंत्री ने तां करके जो रेट घटे सके, लेकिन उसका कोई भी हल निकलता होया नज़र नहीं आ रहा है। लेकिन अमृतसर के एक वीर ने वालों LPG सिलेंडर के नाल जरा इसका हल जरा कढ़िया गया, किस तरह दिमाग च आया, गलबात कर लें। वीर जी की नाम है तुहाडा? मेरा नाम चरणजीत सिंह है जी। चरणजीत सिंह जी, कितों के रहने वाले हो और कितने है तुहाडी वर्कशॉप? ये अड्डा धारण पैंदा जी जंडियाला गुरु के नाल बैरमा रोड से। किस तरह दिमाग चो आया तुहाडे की है जिहड़ा LPG सिलेंडर के नाल जिहड़ा आप जिहड़ा मोटरसाइकिल नूं जिहड़ी किट सीढ़ियां लगानियां शुरू कीतियां जाण, किस तरह दिमाग च आया? ये सर मेरे को जिन्ने भी कस्टमर आउंदे ही पेट्रोल महंगा होने करके सब का यही सवाल हुंदा है कि कार्बोरेटर की सैटिंग की जाए जिद नाल वध तों वध किलोमीटर चल सके, माइलेज वध जाए। जिन्नी मर्जी सैटिंग करन तों बाद कोई एड्डा फर्क नहीं नज़र आ रहा कार्बोरेटर तों। उदों बाद काफ़ी सर्च करन तों बाद एक LPG गैस का आइडिया आया दिमाग च कि क्यों ना हो, आप LPG सस्ते रेट पर आपां नूं मिलदी है घर च, तो आप मोटरसाइकिल स्टार्ट किया जाए। उस तो बाद मैं पहली बार अपने मोटरसाइकिल से फिट किया, वो काफ़ी वधिया रिजल्ट निकलिया, तो वो 103 रुपये ही, ये 50-55 रुपये ही, तो मैनू भी खुशी लगी। उस तो बाद मैं बहुत कस्टमर ये सलाह दी, तो बहुत लोगों ने मेरे तो LPG किट भी लवाई है, तो खुश है सारे, पैसे सेव हो रहे हैं। कितना का फायदा मिलया लोगों को, कितना का फायदा पहुँचता जो LPG आ जी किट लगवा? इदा वा भाई जी, जे मैं 103 रुपये का तेल आ, तो मन करो एग्जाम्पल तौर पर आप स्पलेंडर की गल करते हैं, स्पलेंडर 65-70 दी माइलेज दिंदा जी, ठीक है जी, तो 103 रुपये अपने सड़ गए, ठीक है जी। ये अपन 55 रुपये जो 120 किलोमीटर चल गया, ठीक है जी, आप 103 रुपये 10 रुपये और पाए तो अपना 2 किलो गैस आ गई, तो अपना अगे चलता सीगा 65-70, अपना 200-250 किलोमीटर चल गया। लोग जो आते हैं अक्सर लोगों के मन च सवाल भी होने, मोस्टली लोग की सवाल पूछते थोड़े को, की लोग जानना चाहते कि क्योंकि हमेशा LPG सिलेंडर का लोग र्यूमर बहुत चलाते थे कि गड्डियां अग लग जाती है, ब्लास्ट हो जाते हैं, एक किस तरह के कोई किस तरह के सवाल लोगों के दिमाग च होंगे? सर सवाल तो बहुत करते हैं लोग, है ना सर, ये तो गैस होंगी है जी, इनू ऑक्सीजन बाहरों मिलनी होंगी है, ये अंदर कोई ऑक्सीजन नहीं होंगी, ये की वैपोराइजर लगा वा, इनू बाहर तो ऑक्सीजन नहीं प्रोवाइड करनी, आपू वैकम दे इंजन का वैकम ही इनू ऑक्सीजन दिता वा, वो जिनी ऑक्सीजन दिता उन्नी गैस पास होंगी है, ये सेंसर लगे हुए हैं, एक्स्ट्रा गैस नहीं आऊगी, इंजन बंद आ तो गैस बंद आ, कोई खतरे वाली गल नहीं रहेगी। अच्छा लेकिन देश के प्रधानमंत्री नरेंद्र मोदी कहते थे कि मैं लक्की प्रधानमंत्री हाँ, 60 रुपये लीटर तेल मिलना शुरू हो गया, चाह बेचते सके, तुम मकैनिक हो, कि फर्क लग समझते अपने दोनों के कि लगता, दोनों कोई फर्क लगता क्योंकि लोग जड़े रोज़ रो रहे हैं, रोज़ तेल का रेट बढ़ रहा है? देखो जी प्रधानमंत्री उन्होंने सियासत करनी होंगी, अं मकैनिक अं तो कस्टमर को कुछ करना हूँ, ठीक है जी,
ਅਸੀਂ 60 ਰੁਪਏ ਤੇਲ ਤਾਂ ਨਹੀਂ ਕੀਤਾ ਪਰ ਅਸੀਂ 60 ਰੁਪਏ ਕਿਲੋ ਵਾਲੀ ਗੈਸ 'ਤੇ ਮੋਟਰਸਾਈਕਲ ਚਲਾਤਾ ਜੀ। ਅਸੀਂ ਪ੍ਰਧਾਨ ਮੰਤਰੀ ਹੁੰਦੇ ਤਾਂ ਜ਼ਰੂਰ ਕਰ ਦਿੰਦੇ ਪਰ ਅਸੀਂ 100-103 ਵਾਲੇ ਦੀ ਜਗ੍ਹਾ 60 ਰੁਪਏ ਵਾਲੇ ਐਲਪੀ ਦੇ ਇੰਜਨ ਚਲਾਤਾ ਜੀ। ਲੇਕਿਨ ਅਕਸਰ ਹੀ ਨੌਜਵਾਨ ਜਿਹੜੇ ਨੇ ਉਹ ਰੈਸ਼ ਡਰਾਈਵਿੰਗ ਕਰਕੇ ਮੋਟਰਸਾਈਕਲ ਲੈਂਦੇ ਨੇ, ਚਾਹੇ ਬੁਲਟ ਹੋਣ ਚਾਹੇ ਉਹ ਜਿਹੜੀਆਂ ਪਿਕਅਪ ਬਾਈਕਸ ਹੋਣ, ਫਿਰ ਉਹਨਾਂ ਪਿਕਅਪ ਦਾ ਕੋਈ ਫਰਕ ਤਾਂ ਨਹੀਂ ਪੈਂਦਾ ਇਹ ਗੈਸ ਦੇ ਨਾਲ? ਨਹੀਂ ਭਾਅ ਜੀ, ਬਿਲਕੁਲ ਪੈਟਰੋਲ ਦੀ ਤਰ੍ਹਾਂ ਸੇਮ ਚੱਲਦਾ, ਬਹੁਤ ਵਧੀਆ ਸਟਾਰਟਿੰਗ ਆ, ਬਹੁਤ ਵਧੀਆ ਰਨਿੰਗ ਆ। ਵੀ ਯਾਨੀ ਕਿ ਤੁਸੀਂ ਦਿਮਾਗ 'ਚ ਇਹ ਰੱਖ ਕੇ ਚੱਲੋ ਹੀ ਨਾ, ਤੁਹਾਡਾ ਸੇਮ ਚੱਲਦਾ ਜਿਵੇਂ ਤੁਸੀਂ ਪੈਟਰੋਲ 'ਤੇ ਚਲਾਉਂਦੇ ਸੇਮ ਚੱਲੇਗਾ। ਇਹ ਵੈਪੋਰਾਈਜ਼ਰ ਬਹੁਤ ਸ਼ਾਨਦਾਰ ਸੈਂਸਰ ਲੱਗੇ ਹੋਏ ਵੈਪੋਰਾਈਜ਼ਰ ਦੇ ਵਿੱਚ, ਯਾਨੀ ਕਿ ਪ੍ਰੋਪਰ ਸਪਲਾਈ ਮਿਲਦੀ, ਸਮੂਥ ਸਟਾਰਟਿੰਗ ਆ, ਚਲਾਉਣ 'ਚ ਕੋਈ ਫਰਕ ਨਹੀਂ ਹੈਗਾ ਇਹ। ਕਿੰਨੇ ਕੁ ਲੋਕ ਜਿਹੜੇ ਨੇ ਤੁਹਾਡੇ ਕੋਲ ਜਿਹੜੀਆਂ ਕਿੱਟ ਜਿਹੜੀਆਂ ਲਵਾ ਚੁੱਕੇ ਨੇ ਹਜੇ ਤੱਕ? ਮੈਂ 17-18 ਕਿੱਟ ਫਿੱਟ ਕਰਦੀ ਹਾਂ। ਪੰਜਾਬ ਦੇ ਅਲੱਗ ਅਲੱਗ ਸ਼ਹਿਰਾਂ 'ਚੋਂ ਆਏ? ਕਾਫੀ ਨਵੇਂ ਸ਼ਹਿਰ ਤੋਂ ਆਏ ਸੀ ਮੇਰੇ ਕੋਲ, ਮੈਂ ਆਪਣੇ ਵੀਡੀਓ ਵੀ ਪਾਈਆਂ ਆਪਣੇ ਚੈਨਲ 'ਤੇ। ਬਠਿੰਡੇ ਤੋਂ ਆਏ, ਮਲੇਰਕੋਟਲੇ ਤੋਂ ਆਏ, ਆਹ ਜਲੰਧਰ ਕੈਂਟ ਤੋਂ, ਤਾਂ ਹੁਣ ਤਰਨ ਤਾਰਨ ਡਿਸਟ੍ਰਿਕਟ ਤੋਂ ਹੁਣੇ ਕਰਕੇ ਹਟੇ ਹਾਂ। ਯਾਨੀ ਕਿ ਕਾਫੀ ਅਲੱਗ ਅਲੱਗ ਜ਼ਿਲ੍ਹਿਆਂ ਤੋਂ ਮੇਰੇ ਕੋਲ ਆ ਕੇ ਕਰਾ ਗਿਆ ਭਾਅ ਜੀ। ਕਿੰਨਾ ਕੁ ਸਮਾਂ ਲੱਗ ਜਾਂਦਾ ਇਹਨੂੰ ਕਿੱਟ ਨੂੰ ਫਿੱਟ ਕਰਨ ਲੱਗ? ਭਾਅ ਜੀ 2 ਘੰਟੇ ਲੱਗ ਜਾਂਦੇ ਆ ਜੀ, 2-2.25 ਘੰਟੇ ਲੱਗ ਜਾਂਦੇ ਆ। ਜਦੋਂ ਕਸਟਮਰ ਇੱਥੇ ਬੈਠੇ ਹੁੰਦੇ ਆ, ਉਸ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਨੂੰ, ਕਿਉਂਕਿ ਪਹਿਲਾਂ ਤਾਂ ਲੋਕਾਂ ਨੂੰ ਸਮਝਾਉਣ ਦੀ ਵੀ ਜ਼ਰੂਰਤ ਪੈਂਦੀ ਹੋਊਗੀ, ਉਹਨਾਂ ਨੂੰ ਸਮਝਾਉਂਦੇ ਹੋ ਪਹਿਲਾਂ ਕਿ ਸਿੱਧਾ ਹੀ ਲੋਕ ਆ ਕੇ ਰੀਚ ਕਰਦੇ ਕਿ ਨਹੀਂ ਕਿੱਟ ਲਗਾ ਦਿਓ ਤੁਹਾਡੀ? ਨਹੀਂ ਭਾਅ ਜੀ, ਕਾਫੀ ਹੱਦ ਤੱਕ ਉਹ ਵੀ ਜਿਹੜੇ ਕਸਟਮਰ ਆਉਂਦੇ ਸਰਚ ਕਰਕੇ ਆਉਂਦੇ ਆ ਪਹਿਲਾਂ, ਠੀਕ ਆ। ਬਾਕੀ ਜੋ ਵੀ ਉਹਨਾਂ ਦੇ ਸਵਾਲ ਹੁੰਦੇ ਆ, ਉਹਨਾਂ ਦੇ ਸਵਾਲ ਸੈਟਿਸਫਾਈ ਕਰਾਈਦਾ, ਉਹ ਤੋਂ ਬਾਅਦ ਹੀ ਆਪਾਂ ਕਿੱਟ ਫਿੱਟ ਕਰਕੇ ਦਿੰਦੇ ਹਾਂ। ਅੱਛਾ, ਐਲਪੀਜੀ ਸਿਲੰਡਰ ਨੂੰ ਕਦੀ ਮਾਨਤਾ ਨਹੀਂ ਸੀ ਮਿਲੀ, ਤਾਂ ਹੁਣ ਵੀ ਜੇਕਰ ਗੱਡੀਆਂ ਦੇ ਵਿੱਚ ਪਹਿਲਾਂ ਲੱਗਦੇ ਸੀ ਕਿ ਜੇ ਹੁਣ ਬਾਈਕਸ 'ਚ ਲੱਗਣਾ ਸ਼ੁਰੂ ਹੋ ਗਏ, ਕਿ ਚਲਾਉਣ ਵਗੈਰਾ ਤਾਂ ਨਹੀਂ ਨੌਜਵਾਨਾਂ ਦੇ ਹੋਣਗੇ? ਕਿਉਂਕਿ ਲਗਾਤਾਰ ਹੀ ਜਦੋਂ ਐਲਪੀਜੀ 'ਤੇ ਕਾਰਾਂ ਹੁੰਦੀਆਂ ਸੀਗੀਆਂ ਤਾਂ ਉਹ ਕਿਹਾ ਜਾਂਦਾ ਸੀਗਾ ਕਿ ਉਹਨਾਂ ਦੇ ਚਲਾਣ ਹੋ ਜਾਣਗੇ ਜਿਹੜੇ ਐਲਪੀਜੀ ਸਿਲੰਡਰ। ਹੁਣ ਵੀ ਚੰਡੀਗੜ੍ਹ ਜਾਓ ਅਤੇ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਆ ਚਲਾਣ ਆ ਉਹਦਾ, ਤੁਸੀਂ ਦੱਸੋ ਕਿ ਇਹਦਾ ਕੋਈ ਚਲਾਣ ਹੈਗਾ ਹੈ ਕਿ ਨਹੀਂ ਹਜੇ ਹੈਗਾ? ਭਾਅ ਜੀ, ਹੁਣ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ, ਦੇਖੋ ਕੈਸਟਰੋਲ ਵਾਲੇ ਕੰਪਨੀ ਵਾਲੇ ਆ, ਇਹ ਜਗਾੜੂ ਅੱਜ ਤੋਂ ਕੁਛ ਸਮਾਂ ਪਹਿਲਾਂ ਉਹ ਜਗਾੜੂ ਹੁੰਦਾ ਸੀ, ਸੁੱਚ ਲਾਉਣਾ ਪੈਂਦਾ ਸੀ, ਉਹ ਗੱਡੀ ਲੰਘ ਵੀ ਜਾਂਦੀ ਸੀ ਅਤੇ ਉਹ ਤੋਂ ਬਾਅਦ ਵੀ ਸਮੈਲ ਆਉਂਦੀ ਸੀਗੀ, ਠੀਕ ਹੈ ਜੀ। ਹੁਣ ਵੱਡੀਆਂ ਵੱਡੀਆਂ ਕੰਪਨੀਆਂ ਜਿਵੇਂ ਆ ਕੈਸਟਰੋਲ ਆ, ਕੈਸਟਰੋਲ ਵਾਲਿਆਂ ਨੇ ਰਿਕਮੈਂਡ ਕਰ ਦਿੱਤਾ ਆ ਫੋਰ ਪੈਟਰੋਲ CNG ਐਂਡ LPG ਵਹੀਕਲ, ਠੀਕ ਹੈ ਜੀ। ਹੁਣ ਬੜੀਆਂ ਬੜੀਆਂ ਕੰਪਨੀਆਂ ਇਹਨੂੰ ਰਿਕਮੈਂਡ ਕਰਨੀਆਂ। ਮੈਨੂੰ ਸਵਾਲ ਕੀਤਾ ਕਸਟਮਰ ਨੇ ਵੀ ਜਿਹੜੀ LPG ਆ ਸਿਰਫ ਇੱਕ ਗੈਸੀ ਚੁੱਲ੍ਹੇ ਵਾਸਤੇ ਬਣੀ ਆ, ਠੀਕ ਹੈ ਜੀ। ਮੈਂ ਉਹਨੂੰ ਇਹ ਡੱਬਾ ਦਿੱਤਾ ਵੀ ਇਹ ਕੈਸਟਰੋਲ ਵਾਲੇ ਆ, ਆਹ ਰਿਕਮੈਂਡ ਕੀਤਾ ਆ ਫੋਰ ਪੈਟਰੋਲ CNG ਐਂਡ LPG। ਹੁਣ ਮੈਂ ਕਿਹਾ ਮੈਨੂੰ ਇਹ ਪ੍ਰੂਫ ਕਰ ਦਿਓ ਕਿਹੜੇ ਗੈਸੀ ਚੁੱਲ੍ਹੇ ਦੇ ਵਿੱਚ ਇੰਜਨ ਆਇਲ ਪੈਂਦਾ, ਕਿਉਂਕਿ ਉਹਨਾਂ ਨੇ ਇੰਜਨ ਆਇਲ ਤਿਆਰ ਕੀਤਾ ਬਾਈਕ ਵਾਸਤੇ, ਠੀਕ ਹੈ ਭਾਅ ਜੀ। ਕਿਉਂਕਿ ਜਦੋਂ CNG ਨਵੀਂ ਆਈ ਸੀ ਉਦੋਂ ਵੀ ਲੋਕਾਂ ਦੇ ਬਹੁਤ ਸਵਾਲ ਸੀਗੇ, ਉਦੋਂ ਵੀ ਉਹ ਕੰਪਨੀਆਂ ਰਿਕਮੈਂਡ ਕਰਨਾ ਸ਼ੁਰੂ ਕਰਦਾ ਹੈ। ਉਹ ਤੋਂ ਕੁਛ ਸਮੇਂ ਬਾਅਦ ਉਹ CNG ਦੇ ਪੰਪ ਖੁੱਲ੍ਹਣੇ ਸ਼ੁਰੂ ਹੋ ਗਏ। ਮੇਰੇ ADA ਨਾਲ ਕੁਛ 1-2 ਸਾਲਾਂ 'ਚ LPG ਦੇ ਪੰਪ ਵੀ ਕੰਪਨੀ ਖੋਲ੍ਹ ਦੂਗੀ, ਕਿਉਂਕਿ ਰਿਕਮੈਂਡ ਕਰਨਾ ਸ਼ੁਰੂ ਕਰ ਦਿੱਤਾ। ਨਾਮੀ ਕੰਪਨੀ ਕਦੇ ਜਗਾੜੂ ਕੰਮ ਨੂੰ ਰਿਕਮੈਂਡ ਨਹੀਂ ਕਰਦੀ। ਤੁਹਾਨੂੰ ਲੱਗਦਾ ਕਿ ਜੋ ਤੁਸੀਂ ਕਿੱਟ ਲਗਾਉਂਦੇ ਹੋ ਕਿਤੇ ਨਾ ਕਿਤੇ ਲੋਕਾਂ ਵਾਸਤੇ ਭਵਿੱਖ ਵਿੱਚ ਕਾਰਗਰ ਸਾਬਤ ਹੋਣ? ਬਿਲਕੁਲ ਕਾਰਗਰ ਸਾਬਤ ਹੋਣਗੀਆਂ। ਦੇਖੋ ਜੀ, ਆਪਾਂ 100 ਰੁਪਏ ਦਾ ਪੈਟਰੋਲ ਨਾਲ ਏਰੀਆ ਕਵਰ ਕਰਦੇ, ਆਪਾਂ 30 ਰੁਪਏ 'ਚ ਕਰਨ ਡਿਆ, ਆਪਣੇ 100 ਮੰਗਰ 70 ਰੁਪਏ ਸੇਵ ਹੋਣ ਡੇ। ਅੱਜ ਦੇ ਸਮੇਂ 'ਚ ਜੇ ਆਪਾਂ ਰੁਪਈਆ ਬਚਾ ਲਿਆ ਤਾਂ ਸਮਝ ਲਓ ਕਮਾ ਲਿਆ, ਅਤੇ ਕਾਫੀ ਹੱਦ ਤੱਕ ਕਸਟਮਰ ਖੁਸ਼ ਆ। ਇੱਕ ਪਲਸਰ ਆ 180 ਦੇ, ਉਹ ਡੇਲੀ 100 ਰੁਪਏ ਦਾ ਤੇਲ ਖਾਂਦਾ ਸੀ, ਠੀਕ ਹੈ ਜੀ। ਉਹਦੀ ਕੋਈ 30-35 ਦੀ ਐਵਰੇਜ ਆ, ਠੀਕ ਆ। ਉਹਦੀ ਗੈਸ ਕਿੱਟ ਲਾਉਣ ਨਾਲ 170 ਰੁਪਏ ਦੀ 3 ਕਿਲੋ ਗੈਸ ਪਈ ਉਹਦੇ ਵਿੱਚ, 9 ਦਿਨ ਚੱਲਿਆ ਮਿਨੀਮਮ, ਉਹਨੂੰ 9 ਦਿਨਾਂ 'ਚ ਉਹਨੂੰ 800-800 ਰੁਪਇਆ ਸੇਵ ਕਰਤਾ। ਇੰਨੀ ਸੇਵਿੰਗ ਮੇਰੇ ਹਿਸਾਬ ਨਾਲ ਕੋਈ ਨਹੀਂ ਦੇ ਸਕਦਾ ਜਿੰਨੀ LPG ਕਿੱਟ ਦੇ ਰਹੀ ਹੈ। ਜੇਕਰ ਲੋਕ ਚੰਡੀਗੜ੍ਹ ਜਾਣਗੇ ਤਾਂ ਕੀ ਉਹਨਾਂ ਦਾ ਚਲਾਨ ਤਾਂ ਨਹੀਂ ਹੋਏਗਾ? ਜੇਕਰ ਜੇ ਲੋਕ ਕਿਸੇ, ਕਿਉਂਕਿ ਤੁਸੀਂ ਕਹਿੰਦੇ ਵੀ ਲੋਕਲ ਰਾਈਡਰਸ ਵਾਸਤੇ ਬੈਟਰ ਹੈਗਾ, ਜੇ ਲੋਕ ਕਿਸੇ ਟਾਈਮ ਬਾਈਕ 'ਤੇ ਮੁੰਡੇ ਜਾਂਦੇ ਨੇ, ਕੀ ਲੱਗਦਾ ਕਿ ਉਹਦੇ ਚਲਾਨ ਹੋ ਸਕਦਾ ਕਿ ਨਹੀਂ ਹੋ ਸਕਦਾ, ਆਈਡੀਆ ਹੈ ਕੁਛ? ਭਾਅ ਜੀ, ਮੇਰੇ ਹਿਸਾਬ ਨਾਲ ਤਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਕੋਈ ਸਮੈਲਿੰਗ ਨਹੀਂ ਜਦੋਂ ਤੁਸੀਂ ਇਹਨੂੰ ਚਲਾਓਗੇ, ਸੇਮ ਪੈਟਰੋਲ 'ਤੇ ਚੱਲਦਾ, ਕੋਈ ਇਹਦੀ ਸਮੈਲ ਨਹੀਂ ਆਉਂਦੀ। ਜਿੱਦਾਂ ਪਹਿਲਾਂ ਗੱਡੀਆਂ ਜਾਂਦੀ ਸੀ, ਗੱਡੀ ਚੱਲ ਨਿਕਲ ਜਾਂਦੀ ਸੀ ਅਲੱਗ ਆਉਂਦੀ ਹੈ ਨਾ, ਅਤੇ ਪਿੱਛੋਂ ਵੀ ਸਮੈਲ ਆਈ ਜਾਂਦੀ, ਇਹਦੇ ਵਿੱਚ ਭਾਅ ਜੀ ਕੋਈ ਸਮੈਲ ਨਹੀਂ ਆਉਂਦੀ। ਵੀ ਯਾਨੀ ਕਿ ਸਮੂਥ ਚੱਲਦਾ, ਕੋਈ ਪੈਟਰੋਲ ਨਾਲ ਸੇਮ ਚੱਲਦਾ ਪ੍ਰੋਸੀਜਰ, ਮੇਰੇ ਹਿਸਾਬ ਨਾਲ ਤਾਂ ਨਹੀਂ ਹੋਣਾ ਚਾਹੀਦਾ। ਪ੍ਰਦੂਸ਼ਣ ਨੂੰ ਤਾਂ ਨਹੀਂ ਕਿਲ ਕਰਦਾ ਕਿਸੇ? ਪ੍ਰਦੂਸ਼ਣ ਰਹਿਤ ਚੀਜ਼ ਬਣਾਈ ਹੋਈ ਆ ਮੇਰੇ ਹਿਸਾਬ ਨਾਲ, ਆਉਣ ਵਾਲੀਆਂ ਗੱਡੀਆਂ ਵਾ ਉਹਨਾਂ ਦੇ ਵਿੱਚ ਵੀ ਕਿੱਟ ਲੱਗ ਕੇ ਆਊਗੀ, ਕਿਉਂਕਿ ਪ੍ਰਦੂਸ਼ਣ ਰਹਿਤ ਆ। ਕਿਉਂਕਿ ਜਿਹੜੀ LPG ਦੀ ਆ, ਇਹਦਾ ਧੂੰਆਂ ਨਹੀਂ ਹੁੰਦਾ, ਆਪਾਂ ਚੁੱਲ੍ਹੇ ਬਾਲਦੇ ਹਾਂ, ਇਹਦਾ ਧੂੰਆਂ ਹੈਗਾ ਨਹੀਂ, ਪ੍ਰਦੂਸ਼ਣ ਤਾਂ ਖਤਮ ਹੈ, ਪ੍ਰਦੂਸ਼ਣ ਰਹਿਤ ਆ ਇਹ, ਠੀਕ ਹੈ। ਸਭ ਤੋਂ ਵੱਡਾ ਫਾਇਦਾ ਹੈ ਕਿ ਪ੍ਰਦੂਸ਼ਣ ਰਹਿਤ ਆ ਇਹ। ਲੇਕਿਨ ਬੁਲਟ ਦੀ ਐਵਰੇਜ ਬਹੁਤ ਘੱਟ ਹੁੰਦੀ, ਕਿਉਂਕਿ ਲੋਕ ਜਿਹੜੇ ਆ ਤੁਹਾਡੇ ਪਿੰਡਾਂ ਪੁੰਡਾਂ ਦੇ ਵਿੱਚ ਮੁੰਡੇ ਸ਼ੌਕੀਨ ਵੀ ਬੁਲਟ ਦੇ ਬਹੁਤ ਹੁੰਦੇ ਨੇ, ਕੋਈ ਬੁਲਟ ਵਾਲੇ ਵੀ ਮੁੰਡੇ ਵੀ ਆਏ ਸੀ ਕਿ ਉਹਨਾਂ ਨੇ ਵੀ ਲਗਵਾਇਆ ਤੁਹਾਡੇ? ਹਾਂਜੀ, ਇੱਕ ਬੁਲਟ 'ਤੇ ਕੀਤਾ ਮੈਂ, 2014 ਮਾਡਲ ਬੁਲਟ ਸੀਗਾ, ਜੂਸੀ ਮਾਡਲ ਸੀਗਾ।
ਉਹਦੀ ਮਿਨੀਮਮ ਐਵਰੇਜ ਹੈਗੀ ਕੋਈ 40-42 ਦੀ, ਠੀਕ ਹੈ ਜੀ। ਉਹ ਚਲਾਉਣ ਤੋਂ ਬਾਅਦ ਉਹਨਾਂ ਨਾਲ ਮੈਂ ਬੱਚ ਗੱਲ ਕੀਤੀ, ਉਹ ਕਹਿੰਦੇ 80-85 ਦੀ ਐਵਰੇਜ ਦੇ ਰਿਹਾ ਸਾਡਾ, ਬਹੁਤ ਖੁਸ਼ ਆ ਉਹ। ਕਿਉਂਕਿ ਬੁਲਟ ਚਲਾਉਣ ਤੋਂ ਪਹਿਲਾਂ 20 ਸਵਾਲ ਕਰਦੇ ਹਾਂ ਕਿ ਤੇਲ ਪਾਉਣਾ ਕਿੰਨੇ, ਕਿੰਨੇ ਦਾ ਤੇਲ ਪਾਈਏ, ਕਿੰਨੇ ਕਿਲੋਮੀਟਰ ਚੱਲੂਗਾ। ਉਹ ਕਹਿੰਦੇ ਹੁਣ ਜਿੱਦਾਂ ਦਾ ਕਿੱਟ ਲਾਈ ਆ ਬੇਫਿਕਰ ਹੋ ਕੇ ਚਲਾਉਂਦੇ ਹਾਂ, ਐਂ ਲੱਗਦਾ ਬਿਨਾਂ ਪੈਟਰੋਲ ਤਾਂ ਚੱਲੀ ਜਾਂਦਾ ਸਾਡਾ। ਲੇਕਿਨ ਨੌਜਵਾਨ ਹਮੇਸ਼ਾ ਹੀ ਜਿਹੜੇ ਬੱਚੇ ਨੇ ਉਹ ਬੱਚੇ ਬੜੇ ਸ਼ਰਾਰਤੀ ਵੀ ਹੁੰਦੇ, ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਹੁੰਦੀ ਕੋਈ ਕਿ ਬੱਚਾ ਕੋਈ ਸਵਿੱਚ ਕ੍ਰੀਏਟ ਕਰਦੇ ਜਾਂ ਕੋਈ ਪ੍ਰੋਬਲਮ ਹੋ ਜਾਵੇ ਜਿਵੇਂ ਪਹਿਲਾਂ ਗੱਡੀਆਂ 'ਚ ਹੁੰਦਾ ਸੀਗਾ? ਨਹੀਂ ਸਰ, ਇਹਦੇ ਵਿੱਚ ਅਸੀਂ ਗੈਲ ਪੀ ਜੀ ਦੇ ਵਾਸਤੇ ਕੋਈ ਸਵਿੱਚ ਨਹੀਂ ਹੈਗਾ, ਇਹਦੇ ਵਿੱਚ ਸੈਂਸਰ ਲੱਗਾ ਹੋਇਆ ਇੰਜਨ ਦੇ, ਡਿਪੈਂਡਡ ਆ ਇੰਜਨ ਸਟਾਰਟ ਆ ਅਤੇ ਤੁਹਾਡੀ ਗੈਸ ਅੰਦਰ ਆ ਰਹੀ ਆ। ਇਨਕੇ ਜੇ ਮੰਨ ਲਓ ਪੈਟਰੋਲ ਔਫ ਆਪਣਾ ਗੈਸ 'ਤੇ ਚੱਲ ਰਿਹਾ, ਕੋਈ ਪੈਟਰੋਲ ਔਨ ਵੀ ਕਰ ਦਿੰਦਾ ਤਾਂ ਵੀ ਕੋਈ ਨੁਕਸਾਨ ਵਾਲੀ ਗੱਲ ਨਹੀਂ ਆ। ਜਿਵੇਂ ਆਪਾਂ ਆਮ ਹੀ ਸਪਲੈਂਡਰ ਨੂੰ ਚੱਲਦੇ ਚੱਲਦੇ ਨੂੰ ਚੋਕ ਕਰ ਦਾਂਗੇ ਨਾ ਤਾਂ ਮਿਸਿੰਗ ਕਰਨ ਲੱਗ ਪਊਗਾ, ਉਹਨੂੰ ਲੋੜ ਤੋਂ ਜ਼ਿਆਦਾ ਖੁਰਾਕ ਨਹੀਂ ਮਿਲਣੀ, ਉਹਨੂੰ ਮਿਲ ਲੱਗ ਗਈ ਤਾਂ ਉਹਨੇ ਨਹੀਂ ਲੈਣੀ। ਇਸੇ ਤਰ੍ਹਾਂ ਹੀ ਆ, ਕੋਈ ਖਤਰਾ ਨਹੀਂ, ਕੋਈ ਨੁਕਸਾਨ ਨਹੀਂ ਇਹਦਾ। ਜੇਕਰ ਕਿਸੇ ਨੌਜਵਾਨ ਨੇ ਇਹ LPG ਸਿਲੰਡਰ ਤੁਹਾਡੀ ਕਿੱਟ ਲਗਵਾਉਣੀ ਹੋਵੇ, ਕਿਸ ਜਗ੍ਹਾ 'ਤੇ ਤੁਹਾਨੂੰ ਰੀਚ ਕਰ ਸਕਦਾ, ਕਿਸ ਜਗ੍ਹਾ 'ਤੇ ਆ ਕੇ ਮਿਲ ਸਕਦਾ? ਸਰ, ਮੇਰੀ ਦੁਕਾਨ ਹੈਗੀ ਆ ਅੱਡਾ ਧਾਰੜ ਪੈਂਦਾ ਵੈਰਵਾ ਰੋਡ 'ਤੇ, ਜੰਡਿਆਲਾ ਗੁਰੂ ਦੇ ਨੇੜੇ ਆ, ਠੀਕ ਹੈ ਜੀ। ਮਕੈਨੀਕਲ ਵਰਕਸ ਪੰਜਾਬ ਆਪਣੀ ਵਰਕਸ਼ਾਪ ਦਾ ਨਾਮ ਆ। ਅਤੇ ਕੀ ਕੋਸਟ ਕੀ ਕਰਦੀ, ਕਿਉਂਕਿ ਅਕਸਰ ਹੀ ਕੋਸਟ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਰਹਿੰਦੇ ਨੇ, ਪੁੱਛਦੇ ਵੀ ਨੇ ਲੋਕ ਕਮੈਂਟਾਂ 'ਚ ਵੀ ਪੁੱਛਦੇ ਨੇ ਕਿ ਕੋਸਟ ਕੀ ਹੈ, ਕੋਸਟ ਕੀ ਹੈ ਜੀ ਰੱਖੀ ਗਈ? ਇਹ ਕੋਸਟ ਸਰ ਜਿਹੜੀ ਨਾ ਵਿਦ ਰਨਿੰਗ ਦੇ ਸਾਰਾ ਉਹ ਰੈਡੀ ਕਰਕੇ ਅਸੀਂ 5000 'ਚ ਰੈਡੀ ਕਰਦੇ ਹਾਂ ਸਾਰਾ, ਪੈਟਰੋਲ ਅਤੇ ਗੈਸ। ਹਾਂ, ਦੋਨਾਂ 'ਤੇ ਰਨਿੰਗ ਕਰਕੇ ਦੇ ਦੀ ਆ, ਕਸਟਮਰ ਨੂੰ ਸੈਟਿਸਫਾਈ ਕਰਕੇ ਭੇਜੀ ਦਾ ਕਿ ਇਨ ਕੇਸ ਤੁਹਾਡੀ ਗੈਸ ਦੂਰ ਨੇੜੇ ਖਤਮ ਹੁੰਦੀ ਆ, ਤੁਸੀਂ ਪਰੇਸ਼ਾਨ ਹੋਣ, ਪਰੇਸ਼ਾਨ ਨਹੀਂ ਹੋਣਾ, ਤੁਸੀਂ ਖਾਲੀ ਆਪਣਾ ਪੈਟਰੋਲ ਔਨ ਕਰ ਲੈਣਾ, ਤੁਹਾਡਾ ਪਹਿਲਾਂ ਵਾਂਗੂ ਪੈਟਰੋਲ 'ਤੇ ਚੱਲ ਪਏਗਾ। ਅੱਜ ਤੱਕ ਕਿੰਨੇ ਕੁ ਲੋਕ ਜਿਹੜੇ ਨੇ ਲੱਗ ਸਕੇ ਤੁਹਾਡੇ ਕੋਲ ਮਿਲ ਚੁੱਕੇ ਨੇ ਆ ਕੇ, ਕਿੰਨੇ ਕੁ ਲੋਕ ਲਵਾ ਚੁੱਕੇ ਨੇ ਕਿੱਟ? ਮੈਂ ਭਾਜੀ ਇਹ 18 ਕਿੱਟ ਵੀ 18ਵੀਂ ਕਿੱਟ ਲਗਾ ਚੁੱਕਾ ਅਭੀ ਤੱਕ। ਸੋ ਲੋਕ ਜਿਹੜੇ ਨੇ ਜ਼ਰੂਰ ਉਹਨਾਂ ਦਾ ਜੋ ਹਾਲਾਤ ਨੇ ਬਹੁਤ ਬੁਰੇ ਸੀਗੇ, ਕਿਉਂਕਿ ਪੈਟਰੋਲ ਅਤੇ ਡੀਜ਼ਲ ਦੇ ਵੱਧ ਰਹੇ ਰੇਟਾਂ ਨੂੰ ਲੈ ਕੇ ਲਗਾਤਾਰ ਹੀ ਲੋਕਾਂ ਦਾ ਕੰਜ਼ੂਮਰ ਜਿਹੜਾ ਸੀਗਾ ਉਹ ਵੀ ਨਿਕਲ ਰਿਹਾ ਸੀਗਾ। ਕੁਝ ਕਸਟਮਰ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕਸਟਮਰ ਦਾ ਓਪੀਨੀਅਨ ਜਾਣਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਲਗਾਤਾਰ ਹੀ ਕੋਈ ਜੋ ਵੀ ਵਿਅਕਤੀ ਆ ਅਗਰ ਆਪਣੀ ਚੀਜ਼ ਦੱਸਦਾ ਵਧੀਆ ਤਾਂ, ਲੇਕਿਨ ਉਸ ਨੂੰ ਜਾਣਨਾ ਕਸਟਮਰ ਦੱਸ ਰਿਹਾ। ਭਾਜੀ ਕੀ ਨਾਮ ਹੈ ਤੁਹਾਡਾ? ਕੁਲਵੰਤ ਸਿੰਘ ਸਰ। ਕਿੱਥੋਂ ਦੇ ਰਹਿਣ ਵਾਲੇ? ਮੈਂ ਦਸ਼ਮੇਸ਼ ਨਗਰ ਦਾ ਜੀ। ਕੁਲਵੰਤ ਸਿੰਘ ਜੀ, ਕਦੋਂ ਲਵਾਈ ਸੀਗੀ ਕਿੱਟ ਤੁਸੀਂ? ਮੈਨੂੰ ਹਫ਼ਤਾ ਹੋ ਗਿਆ ਜੀ ਬੁੱਧਵਾਰ ਲਵਾਈ। ਕਿੰਨਾ ਕੁ ਫਰਕ ਲੱਗਾ ਤੁਹਾਨੂੰ? ਫਰਕ ਬਹੁਤ ਜ਼ਿਆਦਾ ਵੀਰ ਜੀ। ਕਿੰਨਾ ਕੁ ਆਈਡੀਆ? ਆਈਡੀਆ ਪਹਿਲਾਂ ਮੇਰਾ 200 ਦਾ ਰੋਜ਼ ਪੈਟਰੋਲ ਮੱਚਦਾ ਸੀ, ਹੁਣ ਮੇਰੇ 6 ਦਿਨ ਨਿਕਲਦੇ ਰਹੇ ਇੱਕ ਟੈਂਕੀ ਨਾਲ। ਅਤੇ ਜਦੋਂ ਤੁਸੀਂ ਲਗਵਾਈ ਤਾਂ ਕੋਈ ਡਰ ਡੁਰ ਤਾਂ ਨਹੀਂ ਆਇਆ, ਕਿਉਂਕਿ ਲਗਾਤਾਰ ਕਹਿੰਦੇ ਕਿ ਗੈਸ 'ਤੇ ਜਿਹੜੀਆਂ ਗੱਡੀਆਂ ਵੀ ਹੁੰਦੀਆਂ ਸੀ ਉਹ ਵੀ ਤਾਂ ਲੋਕ ਡਰਦੇ ਸੀ? ਨਹੀਂ ਜੀ, ਕੋਈ ਇਹਦਾ ਡਰ ਨਹੀਂ ਗਾ, ਧੁੱਪੇ ਖੜ੍ਹਾ ਰਹਿ ਜੇ ਚਾਹੇ ਛਾਵੇਂ ਰਹਿ ਜੇ, ਬੰਦ ਕਰੋ ਨਾ ਕਰੋ, ਕੋਈ ਮਤਲਬ ਮੁਸ਼ਕਲ ਨਹੀਂ ਆਉਂਦੀ ਜੀ। ਪਰਿਵਾਰ 'ਚ ਬੱਚੇ ਬੁੱਚੇ ਕਿੰਨੇ ਕੁ? ਬੱਚੇ 2 ਬੇਟੇ ਆ। ਕਦੀ ਛੇੜਿਆ ਛੁੜਿਆ? ਨਾ ਨਾ, ਕਿਸੇ ਨੇ ਨਹੀਂ ਛੇੜਿਆ, ਇੱਦਾਂ ਰਹਿੰਦਾ ਡਿੱਗੀ ਦੇ ਵਿੱਚ ਸਭ ਕੁਛ ਬੰਦ, ਅੰਦਰ ਮੋਟਰਸਾਈਕਲ ਲਾਉਣਾ ਵਾ, ਕੋਈ ਮੁਸ਼ਕਲ ਨਹੀਂ ਆਉਂਦੀ ਜੀ। ਕਹਿੰਦਾ ਮਤਲਬ ਕਿ 4 ਪੈਸੇ ਬਚਣੇ ਸ਼ੁਰੂ? ਹਾਂਜੀ ਹਾਂਜੀ, 4 ਪੈਸੇ ਜੀ, ਉੱਦਾਂ ਡੇਲੀ ਮੈਨੂੰ 200 ਦਾ ਬਾਲਣਾ ਪੈਂਦਾ, ਹੁਣ 6 ਦਿਨ ਜਾ ਕੇ ਮੇਰਾ 7 ਮੁੱਕਦਾ ਸਿਲੰਡਰ। ਲਾਗੇ ਛਾਗੇ ਪੁੱਛਦੇ ਲੋਕ ਕੀ? ਹਾਂ ਵੀ ਕਿੱਥੋਂ ਲਵਾਇਆ ਸੀ? ਹਾਂਜੀ ਹਾਂਜੀ, ਪੁੱਛ ਰਹੇ ਆ ਸਾਰੇ ਯਾਰ ਬੇਲੀਆਂ, ਪੁੱਛਿਆ ਉਹਨਾਂ ਨੇ ਕਿਹਾ ਲਗਵਾਉਣੀ ਹੈਗੀ ਆ, ਕਿਉਂਕਿ ਪੈਟਰੋਲ ਬਹੁਤ ਮਹਿੰਗਾ ਹੋ ਗਿਆ ਨਾ ਉਹਦੇ ਕਰਕੇ, ਹੁਣ ਜਿਹੜਾ ਡੇਲੀ ਜਾਣਾ ਮੇਰਾ ਤਾਂ ਡੇਲੀ ਜਾਣਾ ਆਉਣਾ 200 ਕਿਲੋਮੀਟਰ, 150 ਕਿਲੋਮੀਟਰ ਮੋਟਰਸਾਈਕਲ ਚੱਲਦਾ ਜਾਂ 100 ਕਿਲੋਮੀਟਰ, ਮੇਰਾ ਵਪਾਰ ਦਾ ਕੰਮ ਹੈ, ਇਸ ਕਰਕੇ ਮੈਨੂੰ ਲਾਜ਼ਮੀ। ਲੇਕਿਨ ਸਿਆਸਤਦਾਨ ਬੜੀ ਸਿਆਸਤ ਕਰਦੇ ਆ, ਕਿ ਲੱਗਦਾ ਕਿ ਉਹਨਾਂ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਪੈਟਰੋਲ ਤੇ? ਦੇਖੋ ਜੀ, ਉਹਨਾਂ ਨੂੰ ਤਾਂ ਆਪਾਂ ਸਰਕਾਰ ਚੁਣੀ ਆ ਕੁਛ ਫਾਇਦੇ ਲਈ, ਪਰ ਸਰਕਾਰ ਕੁਛ ਸੋਚਦੀ ਨਹੀਂ, ਜਾਂ ਸੋਚੇ ਤਾਂ ਫਿਰ ਜਾਂ ਕੋਈ ਜੰਗ ਜੇ ਇਹੋ ਜਿਹੇ ਕੰਮ ਨਾ ਕਰਨ। ਕਿੱਥੇ ਵੇਖੋ ਜੀ, ਪਹਿਲਾਂ 60 ਰੁਪਈਏ, 65 ਰੁਪਈਏ, ਕਿੱਥੇ 100 ਤੋਂ ਪਾਰ ਹੋ ਗਿਆ, 107-108 ਰੁਪਈਏ ਪੈਟਰੋਲ ਹੋ ਗਿਆ। ਪਰ ਇਹਨਾਂ ਦੀ ਵਜ੍ਹਾ ਕੀ ਆ? ਸਰਕਾਰ ਦੀ, ਸਰਕਾਰ ਇਹ ਨਹੀਂ ਸੋਚਦੀ, ਸਰਕਾਰ ਆਪਣਾ ਫਾਇਦਾ ਸੋਚਦੀ ਹੈ। ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਕ ਸਪੀਚ ਸੁਣੀ ਸੀਗੀ, ਉਹ 'ਚ ਕਹਿੰਦੇ ਕਿ ਮੈਂ ਲੱਕੀ ਪ੍ਰਧਾਨ ਮੰਤਰੀ ਹਾਂ ਅਤੇ 60 ਰੁਪਏ ਲੀਟਰ ਤੇਲ ਹੋ ਗਿਆ, ਕੀ ਲੱਗਦਾ ਕਿ ਉਹੀ ਲੱਕੀ ਪ੍ਰਧਾਨ ਮੰਤਰੀ ਨੇ? ਮੈਂ ਸਰ ਆਹਨਾ ਵੀ ਲੱਕੀ ਕਹਿੰਦੇ ਸਾਡੇ ਲਈ ਤਾਂ ਜ਼ਿਆਦਾ ਬਿਲਕੁਲ ਨਾ ਨਗੱਲੇ ਆਏ ਜੇ, ਕਿਉਂਕਿ ਜੇ ਉਦੋਂ ਦੇ ਜਦੋਂ ਦੇ ਉਹ ਆਏ ਆ ਨਾ, ਉਦੋਂ ਸਾਰੀ ਜਨਤਾ 'ਚ ਤੰਗ ਹੋ ਗਈ, ਕੁਛ ਖੁਸ਼ੀ ਨਹੀਂ ਗਏ। ਪਹਿਲਾਂ ਨੋਟਬੰਦੀ ਮਾਰਤਾ, ਮੁੜ ਕੇ ਲੋਕਡਾਊਨ ਮਾਰਤਾ, ਵੇਖੋ ਜੀ ਕਰੋਨਾ ਦੇ ਨਾਂ 'ਤੇ ਜਨਤਾ ਨੂੰ ਲੁੱਟਿਆ। ਜਨਤਾ ਦਾ ਕਿਸੇ ਨੂੰ ਇਹ ਨਹੀਂ ਹੈਗਾ ਸੀ ਵੀ ਜਨਤਾ ਮਰਦੀ ਹੈ ਭੁੱਖੀ ਜਾਂ ਕਿੱਦਾਂ, ਉਹਨਾਂ ਆਪਣੀਆਂ ਜੇਬਾਂ ਗਰਮ ਕੀਤੀਆਂ ਜੀ, ਅਤੇ ਹੁਣ ਸੈਟਿਸਫਾਈਡ ਹੋ ਸਾਰੇ? ਹਾਂ ਸਾਰੇ ਸਰ। ਸੋ ਲਗਾਤਾਰ ਹੀ ਅੱਜ ਜਿਹੜੀਆਂ ਨੇ ਸਾਡੀ ਕੋਸ਼ਿਸ਼ ਸੀਗੀ ਕਿ ਲੋਕਾਂ ਨੂੰ ਰਾਹਤ ਜਿਹੜੀ ਜ਼ਰੂਰ ਪ੍ਰਾਪਤ ਹੋਵੇ, ਲੇਕਿਨ ਕਿਤਨਾ ਕਿਤੇ ਇਹ ਵਰਕਸ਼ਾਪ ਦੇ ਵਿੱਚ ਲੋਕ ਜਿਹੜੇ ਨੇ ਕਾਫੀ ਪਹੁੰਚ ਰਹੇ ਨੇ ਅਤੇ ਇਹਦਾ ਫਾਇਦਾ ਵੀ ਜ਼ਰੂਰ ਚੁੱਕ ਰਹੇ ਨੇ, ਕਿਉਂਕਿ LPG ਸਿਲੰਡਰ ਨੂੰ ਲੈ ਕੇ ਸਿਲੰਡਰ ਗੈਸ ਜਿਹੜੀ ਆ ਜ਼ਰੂਰ ਸਸਤੀ ਹੈ, ਜਿਹਦੇ ਕਰਕੇ ਐਵਰੇਜ ਵੀ ਕਾਫੀ ਲੋਕਾਂ ਨੂੰ ਮਿਲ ਰਹੀ ਹੈ, ਜਿਸ ਤੋਂ ਬਾਅਦ ਹੁਣ ਆਮ ਵਰਗ ਦੇ ਲੋਕ ਜਿਹੜੇ ਆ ਕਾਫੀ ਆਪਣੇ ਪੈਸੇ ਜਿਹੜੇ ਨੇ ਉਹ ਵੀ ਬਚਾ ਪਾ ਰਹੇ ਨੇ, ਅਤੇ ਇਸ ਨੌਜਵਾਨ ਵੱਲੋਂ ਇੱਕ ਵੱਖਰੀ ਕਾਰਡ ਲਿਆ ਕੇ
कैमरामैन जयप्रीत ने गुरप सिंह एनआरआई पंजाबी टीवी अमृतसर।